ਜਿਹੜੇ ਪੋਸਟਰਾਂ ਦੀ ਬੇਇੱਜ਼ਤੀ ਕਰਨ ਵਾਲੇ ਆ ਨਾ, ਇਹਨਾਂ ਨੂੰ ਫੋਟੋ ਖਿਚਾਵੇ ਕੀ ਜਾਵੇ, ਕਿਉਂਕਿ ਇਹ ਧਾਰਮਿਕ ਮਾਮਲਾ ਫੋਟੋ ਨਹੀਂ ਸੀ ਲੱਗੀ ਹੋਈ, ਜਿਹੜੀ ਗ੍ਰਿਫਤਾਰ ਕੀਤਾ ਜਾਏ ਨਹੀਂ ਤੇ ਰਸਤਾ ਰੋਕ ਲਾ ਕੀਤਾ ਜਾਏਗਾ, ਜਾਮ ਲਾਵਾਂਗੇ। ਜੈ ਸ਼੍ਰੀ ਰਾਮ। ਸਾਰੇ ਦੀਪਮਾਲਾ ਕਰਨ ਡਏ ਆ, ਔਰ ਇਹ ਆਮ ਆਰਡੀ ਦੇ ਦੀਪਕ ਸਿੰਘ ਰਾਜੂ ਤੇ ਇਹਨਾਂ ਦੇ ਸਾਥੀ ਪੁਲਿਸਾਂ ਦੀ ਭਗਵਾਨ ਰਾਮ ਦੀ ਬੇਇੱਜ਼ਤੀਆਂ ਕਰਨ ਡਏ ਆ, ਆਪਣੇ ਬੈਨਰ ਲਾਉਣ ਵਾਸਤੇ ਭਗਵਾਨ ਰਾਮ ਦਾ ਬੈਨਰ ਪਾੜ ਕੇ ਛੱਡ ਦਿੱਤਾ ਥੱਲੇ। 295 ਬਿਲਕੁਲ ਕੈਮਰਾ ਲੱਗਾ ਹੋਇਆ, ਉਹਦੀ ਰਿਕਾਰਡਿੰਗ 'ਚ ਆ ਗਿਆ ਹੋਏਗਾ। ਇਸ ਤਰ੍ਹਾਂ ਜੀ, ਅੱਜ ਪਤਾ ਲੱਗਾ ਸੀ ਆਪਣਾ ਤਰਨ ਤਾਰਨ ਰੋਡ ਦੇ ਉੱਤੇ ਅਤੇ ਇੱਕ ਹੋਟਲ ਦੇ ਸਾਹਮਣੇ ਜਿਹੜਾ ਰਸਤਾ ਦਾਣਾ ਮੰਡੀ ਨੂੰ ਜਾਂਦਾ, ਉੱਥੇ ਇੱਕ ਹੋਰਡਿੰਗ ਲੱਗਾ ਸੀ ਸਾਡੇ ਰਾਮ ਮੰਦਿਰ ਜਿਹੜੇ ਰਾਮ ਲੱਲਾ ਜੀ ਵਿਰਾਜੇ ਨੇ ਉਹਦੀ ਵਧਾਈ ਦੇਣ ਦਾ ਇੱਕ ਹੋਰਡਿੰਗ ਲੱਗਾ ਸੀ। ਅਤੇ ਇਹ ਆਮ ਆਦਮੀ ਪਾਰਟੀ ਦੇ ਦੀਪਕ ਨਾਮ ਦਾ ਲੜਕਾ ਜਿਹੜਾ ਕਿ ਆਪਣਾ ਹੋਲਡਿੰਗ ਲਾ ਰਿਹਾ ਸੀ, ਮਹਾਰਾਜ ਗੁਰੂ ਮਹਾਰਾਜ ਦਾ ਜੋ ਜਨਮ ਦਿਨ ਆ ਰਿਹਾ ਸਾਡੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ, ਉਹਦਾ ਹੋਲਡਿੰਗ ਲਾਇਆ ਸੀ, ਉਹਦਾ ਹੋਲਡਿੰਗ ਲੱਗ ਚੁੱਕਾ ਸੀ, ਪਰ ਉਹਨੇ ਇੱਕ ਨਾਲ ਹੋਲਡਿੰਗ ਲੱਗਾ ਸ਼੍ਰੀ ਰਾਮ ਮਹਾਰਾਜ ਦਾ, ਉਹਨੂੰ ਫਾੜ ਦਿੱਤਾ, ਜਿਹਦੇ ਨਾਲ ਸਾਡੇ ਆਏ ਸਾਰੇ ਵੀਰ ਭਰਾਵਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ, ਜਿਹਦੀ ਇੱਕ ਛੋਟੀ ਜਿਹੀ ਕਲਿੱਪ ਜਿਹੜੀ ਬਣ ਚੁੱਕੀ ਆ, ਉਹ ਅਸੀਂ ਸਾਡੇ ਮੈਡਮ DSP ਇੱਥੇ ਪਹੁੰਚੇ ਸੀ, ਆਪਾਂ ਉਹਨਾਂ ਨੂੰ ਦੇ ਦਿੱਤੀ ਆ, ਅਤੇ ਉਹ ਕਹਿੰਦੇ ਸੀ ਸਵੇਰੇ ਵੈਰੀਫਾਈ ਕਰਕੇ ਸਵੇਰੇ 11 ਵਜੇ ਮੇਰੇ ਕੋਲ ਆਓ। ਅਤੇ ਸਾਡਾ ਸਰ ਇੱਕੋ ਹੀ ਮੰਗ ਆ ਕਿ ਇਹ ਜਿਹੜੇ ਬੰਦੇ ਨੇ ਇਹ ਕੰਮ ਕੀਤਾ, ਇਹਦੇ 'ਤੇ 295 ਇਹਦਾ ਪਰਚਾ ਦਿੱਤਾ ਜਾਵੇ ਅਤੇ ਬਣਦੀ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਕੋਈ ਵੀ ਐਸੀ ਹਰਕਤ ਨਾ ਕਰੇ, ਕਿਉਂਕਿ ਇਹ ਕੋਈ ਹਿੰਦੂ ਸਿੱਖ ਮੁਸਲਿਮ ਜਾਂ ਇਸਾਈ ਦਾ ਮੁੱਦਾ ਨਹੀਂ ਆ, ਇਹ ਲੋਕਾਂ ਦੀ ਭਾਵਨਾਵਾਂ ਦਾ ਮੁੱਦਾ, ਅਤੇ ਇਹਨੂੰ ਭਾਵਨਾ ਨਾ ਭੜਕਾਇਆ ਜਾਵੇ। ਅਤੇ ਸਾਨੂੰ ਪ੍ਰਸ਼ਾਸਨ ਨੇ ਵੀ ਆਸ਼ਵਾਸਨ ਦਿੱਤਾ ਕਿ ਇਹਦੀ ਜਿਹੜੀ ਵੀ ਕਾਰਵਾਈ ਹੈ, ਬੰਦੀ ਕਾਰਵਾਈ, ਸਖ਼ਤ ਤੋਂ ਸਖ਼ਤ ਕਾਰਵਾਈ ਆਪਾਂ ਇਹਦੇ 'ਤੇ ਕਰਾਂਗੇ। ਅੱਜ 5:30 ਪੌਣੇ 6 ਵਜੇ ਮੈਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਸ਼ਰਮਾ ਕਲੋਨੀ ਦੇ ਸਾਹਮਣੇ ਇੱਕ ਜਿਹੜੇ ਰਾਜਕੁਮਾਰ ਜੀ ਵੱਲੋਂ ਪੋਸਟਰ ਲੱਗੇ ਹੋਏ ਸੀਗੇ ਅਤੇ ਉਹ ਪੋਸਟਰ ਜਿਹੜਾ ਵਾ ਫਾੜ ਦਿੱਤਾ ਗਿਆ ਵਾ, ਅਤੇ ਉਹਨਾਂ ਦੀ ਬਕਾਇਦਾ ਇਹਨਾਂ ਦੀ ਵੀਡੀਓ ਇਹਨਾਂ ਨੇ ਮੇਰੇ ਗਾੜੀ ਪੇਸ਼ ਕੀਤੀ ਹੈ, ਅਤੇ ਅਸੀਂ ਇਹਨਾਂ ਦਾ ਜਿਹੜੇ ਵੀ ਐਪਲੀਕੇਸ਼ਨ ਉਹ ਲਈ ਹੈਗੀ ਹੈ, ਅਤੇ ਐਜ਼ ਪਰ ਲਾਅ ਜਿਹੜੀ ਬਣਦੀ ਕਾਰਵਾਈ ਕਰਾਂਗੇ। ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੁੰਦੀ ਦਿਖਾਈ ਦਿੰਦੀ ਜਿਹਦੇ ਵਿੱਚ ਪੋਸਟਰ ਪਾੜਿਆ ਜਾ ਰਿਹਾ, ਉਹ ਵੀ ਇਹਨਾਂ ਵੱਲੋਂ ਵਾਇਰਲ ਕੀਤੀ ਗਈ ਹੈ, ਸਾਹਮਣੇ ਆਈ ਹੈ, ਉਹਦੇ 'ਤੇ ਕੀ ਕਾਰਵਾਈ ਕੀਤੀ ਜਾ? ਦੇਖੋ ਜੀ, ਇਹਨਾਂ ਕੋਲ ਵੀਡੀਓ ਅਸੀਂ ਮੈਂ ਹੁਣੇ ਦੇਖੀ ਆ, ਹੁਣੇ 6:45 ਦਾ ਹੀ ਵਾਕਿਆ ਇਹ ਹੈਗਾ ਹੈ, ਅਤੇ ਅਸੀਂ ਵੀਡੀਓ ਨੂੰ ਜਾਂਚ ਕਰ ਰਹੇ ਹਾਂ,
ਤੇ ਆਉਣ ਵਾਲੇ ਸਮੇਂ ਦੇ ਵਿੱਚ ਐਸ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ। ਤੇ ਮੁੱਢਲੀ ਜਾਂਚ ਕੋ ਗੱਲ ਸਾਹਮਣੇ ਆਈ ਹੈ ਵੀ ਕਿਸ ਪਾਰਟੀ ਨਾਲ ਬਿਲੋਂਗ ਕਰਦਾ ਸੀ ਬੰਦਾ ਜਿਹਨੇ ਪੁੱਛਿਆ? ਨਹੀਂ ਜੀ, ਫਿਰ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਤਾਂ ਅਲੱਗ ਅਲੱਗ ਪਾਰਟੀ ਵਾਈਜ਼ ਬਾਜ਼ੀ ਹੈ, ਬਟ ਐਜ਼ ਏ ਪੁਲਿਸ ਆਫਿਸਰ ਮੈਂ ਕਹਿਣਾ ਚਾਹੂੰਗੀ ਮੈਂ ਪ੍ਰੋਪਰ ਇਨਵੈਸਟੀਗੇਟ ਕਰੂੰਗੀ ਤੇ ਜਿਸ ਵੀ ਆਦਮੀ ਨੇ ਇਹ ਜਿਹੜਾ ਓਫੈਂਸ ਕੀਤਾ ਹੋਇਆ ਉਹ ਤੇ ਡੈਫੀਨੇਟਲੀ ਚਾਰਜ ਲਾ ਕੇ ਜਿਹੜਾ ਐਜ਼ ਪਰ ਲਾਅ ਪਰਚਾ ਦਰਜ ਕੀਤਾ ਜਾਏਗਾ। ਬਿਲਕੁਲ ਜੀ ਬਿਲਕੁਲ, ਮੈਂ ਸਵੇਰੇ ਆਪਣਾ 10:30 ਦਾ ਟਾਈਮ ਦਿੱਤਾ ਹੈ ਆਫਿਸ ਦੇ ਵਿੱਚ ਤੇ ਮੋਸਟ ਵੈਲਕਮ ਆਪਣੀ ਐਪਲੀਕੇਸ਼ਨ ਵੀ ਦੇਣ ਤੇ ਆਪਣੀ ਜਿਹੜੀ ਵੀਡੀਓ ਬਣਾਈ ਹੋਈ ਹੈ ਇਹਨਾਂ ਦੇ ਕਿਸੇ ਵਿਅਕਤੀ ਵੱਲੋਂ ਤੇ ਉਹ ਮੇਰੇ ਗਾੜੀ ਪ੍ਰੈਜੈਂਟ ਕਰ ਦੇਣ ਤੇ ਇੱਕ ਵਾਰੀ ਪ੍ਰੋਪਰ ਤਰੀਕੇ ਦੀ ਕਾਰਵਾਈ ਕੀਤੀ ਜਾ ਸਕੇ।